Raja Noor Muhammad Nizami Sahib, Inhone Dawat De Diya Ki Yaman Aur Kapda Mutala Hazare Diya Purani Hazare De Purani Shayad Inhone Diya Wale Ko Pesh Kar Janab Raja Noor Muhammad Nizami Sahib. میرے بزرگوں دوستوں سنگیوں کا سلام میں بڑا مشہور ہوں کہ اتھے الحمدللہ ظاہر نے بڑے بڑے نمبر لوگ موجود ہوں میں انہوں نے سامنے پڑھنا بڑا میرا اس سے بھی بڑا اہم مسئلہ ہے اس وقت میں پڑھ رہا ہوں پہلے میں کہ گزشتہ دن ماں اسلام آباد میں ایک بڑا اہم حکومتی ادارہ ہے اس میں بیٹھے ہیں ہزارے نے ایک بڑے ذمہ دار آدمی میں انہوں نے کہا کہ بھائی جی ہزارے میں شیخوں کا انکانس ہو رہی ہے اسے لوگ اپنے مکالے بھی پڑھ سن گل بات بھی کر سن دوسری بھی آئی ہو وہ آدمی جی کہ ان کو کئی شہر بھی ان کو زبان ہی کو نہیں جڑی دوسری کیا آدمی ان کو زبان ہی جڑے ان کو بھی دیکھ کو کم ہی نہیں ہویا ان کو نہیں کوئی جڑے لوگوں کو نہیں ان کو نہیں الفاظ میں ذخیرہ کو نہیں میں کہیں گا لے کہ تسان تے چونکہ اس چیز نال لگاؤ نہیں ہوں اگر تسی اس وقت جڑا ہے تسی تحقیق کرو تسی چھان کرو اپنا کھول لاؤ تے ان کو بھی پہنگو جے لیکن افسوس ہے کہ میرے سویر جڑا ہے اسی ان کو تو بہت دور چلے گئے ہیں کیونکہ میرے الحمدللہ اپنے بھی بتائی 300 مقالہ چھپے ہیں لیکن وہ اردو بھیجنا میں کہتی میں انہیں انشاءاللہ اللہ نے چاہیا کہ میں ان کو بھی مقالہ بھی لکھ ساں تو میں دوسرا دس ساں کہ ہزارے روپے کے کچھ ہویا ہے کام جو رہے تو میں جلدی جلدی بھی لکھا ہے جب جن صاحب میں گل کی انہوں نے آکھا ہے بڑی خوشی ہے لکھو تو میں جلدی جلدی لکھا ہے لیکن الحمدللہ پھر بھی 27 روپے میں میرا جو ہے وہ مقالہ بنا ہے وہ سر کرنے کے باوجود تو ہوں اس میں میں کوئی تقریباً 2-3 روپے پڑھ ساں کیونکہ بہت بہت سارے دو سنگی جڑے ہوتے میرے مقالے نہ لوانے ازارے دیاں پرانے شہران کا ان کو کلام چھپیا تھے ہاتھ لکھیا میرے خود بھانے یہ میں اپنے خود بھانے نہیں گالے کرنا میں اور یہ بلکہ یہ اوپا میں میرا میرا بغیر خود تو میرے من موجود ہے الحمدللہ انہیں صبح میں خود بھی لاتا ہے اور بہت کچھ اس نے سامنے آتا الحمدللہ ماں اس گل تے ماں نے کہ میری ساری زندگی کتابوں کا ذخیرہ کرنے ہوتے اس دے نال پڑھنے تو لکھنے گزری میرے اس مضمون دے وچ برتیاں کی اکثر کتاباں میرے ذاتی کو دکھانے دے وچ موجود نے اس دے نال میں سوائے گل بھی دسنا کہ میرا اس تو پہلے سارا کھوج دا کام اردو زبان دے وچ تے اج میں پہلی واری ان کو زبان دے وچ مضمون لکھیا تے تساں دے سامنے پیش پڑھ رہے ہیں ان کو اساں دی ماں بولی ہے اے سارے ہزارے وچ بولی جاندی ہے اصل یہاں آئی نمیان اسنا جلیانو اس نے اپنے جلے ہندکو لفظوں کو بولنے ہوں شرمانیاں لگے ماں اس گالی بڑی خوشی ہے کہ ہندکو زبان زندہ رہنے واسطے اپنی اپنی جہاں دے کئی تر دیمان کام کر دیا نے دنہ بچوں ہے گندارہ ہندکو کرٹی پیڑاور بھی ہے جس نے کہ آئی جا کاٹھے بھی کیتا ہے ہندکو زبان کرٹی دے بتانے دے واسطے اس نے لکھاریاں کوئے خوندار پروگرام میں سلام پیش کرنا اس کے مبارک دینا جا ہے ہزارے کے علاقے میں میرے علم کے مطابق پہلا ہندو کو شاعر اور نیب عالم پیر بادشاہ کے دور میں کمال الدین پمب ہویا جس نے 1112 ہجری 1700 کے وچ شہروں کے وچ کتاب انتہا میں کتب لکھی جس نے مختلف کتبخانے میں طلبی نسخے موجود ازارے نے ان کو شہرہ نے اپنے ان کو کلام دے نال مدد کی خدمت نہیں کی تھی بلکہ اپنی ماں بولی نوری زندہ رکھا آج تو چند آئی ہاں پہلے ان کو زبان دیا کتابہ باہر عبداللہ نمانی جنری کے درود ہزارہ ازارے نے کارکار دے میں پڑھ گیا جان گیا 19 صدی نے آفر دے میں ازارہ جنے دے سطر مقام ہے برباد میں ایک چھاپا ہانا لایا گیا جس در آیا اختر ہزارہ وہ لایا گیا ہے منشی شکر تاب سے پندت رکھنا تھوڑی تے اس کو پنجابی تے کتونی اکتابان تے پلاوہ ہندکو دیا کتابان بھی چھپنی آئی اس دیا دو چھپنی اکتابان مولی محمد دین دی پکی روٹی بڑی کلام
ਤੇ ਬੜੀ ਇਸਮਾਇਲ ਨੂੰ ਡਿਆਲ ਨਾਲ ਰਸਾਲਾ ਗੁਫ਼ਤਗੂ ਹੈ ਅਫਗਾਨੀ ਬਤਰਜਮਾ ਹਿੰਦੁਸਤਾਨੀ ਮੇਰੇ ਕੋਲ ਖਾਣੇ ਵੀ ਬੋਲ 1884 ਦੇ ਵਿੱਚ ਕੰਡੀ ਗਰਾਂ ਇਲਾਕਾ ਬਾਜ਼ੀ ਨੇ ਕਾਲਮ ਮੌਲਵੀ ਹਕੀਮ ਅਹਿਮਦ ਬਸ਼ੀਰ ਮਸ਼ਵਾਨੀ ਹੋਰਾਂ ਇੱਕ ਰਸਾਲਾ ਲਿਖਿਆ ਜਿਹੜੇ ਮਨਸੇਰੇ ਬਫੇਰੇ ਇਲਾਕੇ ਦੇ ਰਹਿਤ ਵੀਰ ਹੋ ਗਏ ਚਾਰ ਜ਼ਬਾਨੀ ਕਾਇਦਾ ਉਹ ਚਾਰ ਜ਼ਬਾਨੀ ਕਾਇਦੇ ਨੇ ਜਿਹੜੇ ਉੱਪਰ ਅਲਫਾਜ਼ ਇਸਤੇਮਾਲ ਕੀਤੇ ਗਏ ਉਹ ਹਿੰਦਕੋ ਨੇ ਬਹੁਤ ਕਰੀਬ ਨੂੰ ਬਲਕਿ ਹਿੰਦਕੋ ਹੀ ਹੈ ਮੀਆਂ ਗੌਰਵ ਬਖਸ਼ ਪੁਸ਼ਤਾਵਾ ਆਪਣੀ ਕਿਤਾਬ ਪੰਜਾਬੀ ਸ਼ਹਿਰਾਂ ਦਾ ਤਜ਼ਕਰਾ ਵਿੱਚ ਇੱਕ ਸ਼ਹਿਰ ਪ੍ਰੋਫੈਸਰ ਪੂਰਨ ਸਿੰਘ ਦਾ ਵੀ ਜ਼ਿਕਰ ਕੀਤਾ ਹੈ ਜੋ 1888 ਦੇ ਵਿੱਚ ਅਬਦਾਬਾਦ ਦੇ ਅੰਦਰ ਜੰਮਿਆ ਤੇ ਫਿਰ ਲਾਹੌਰ ਔਰ ਪਿੰਡੀ ਦੇ ਵੱਲ ਤੁਰ ਗਿਆ ਤੇ ਉਸਦੇ ਕਲਾਮ ਵਿੱਚ ਵੀ ਪੰਜਾਬੀ ਕਲਾਮ ਵਿੱਚ ਹਿੰਦਕੋ ਨਹੀਂ ਤੇ ਖੁਸ਼ਬੂ ਮੁਸ਼ਕ ਆਉਂਦੀ ਹੈ ਉਸਦਾ ਨਮੂਨਾ ਕਲਾਮ ਹੈ ਉਹ ਮਜ਼ਬੂਤ ਚੰਗੇ ਲੱਗਦੇ ਨਿੱਕੇ ਨਿੱਕੇ ਖਿਆਲ ਦਿਨਾਂ ਦੇ ਅਦਾਰਾ ਦੇ ਨਮਵਾਰਤ ਕਲਮਕਾਰ ਤੇ ਖੋਜੀ ਪ੍ਰੋਫੈਸਰ ਬਸ਼ੀਰ ਅਹਿਮਦ ਸੋਸ ਹੈ ਆਪਣੀ ਉਰਦੂ ਕਿਤਾਬ ਅਦਾਰਾ ਮੇਂ ਹਿੰਦਕੋ ਜ਼ਬਾਨ ਔਰ ਅਦਬ ਕੀ ਤਾਰੀਖ ਦੇ ਸਫ਼ਾ 11 ਤੇ ਲਿਖਨੇ ਨੇ 19ਵੀਂ ਸਦੀ ਕੇ ਆਖਰ ਮੇਂ ਔਰ 20ਵੀਂ ਸਦੀ ਕੇ ਪਹਿਲੇ ਚੰਦ ਅਸ਼ਰੋਂ ਮੇਂ ਅਦਾਰਾ ਕੇ ਚੰਦ ਇਨਕੋ ਲਿਖਾਰੀਓ ਕੀ ਤਖਲੀਕਾਤ ਕਾ ਵੀ ਪਤਾ ਚਲਤਾ ਹੈ ਜਿਨਕੀ ਕਿਤਾਬੇ ਪੰਜਾਬ ਮੇਂ ਸ਼ਾਇਰ ਹੋਈ ਜਿਨ ਮੇਂ ਮੁਜ਼ਾ ਮਹਮੂਦੀ ਰਸਾਲਾ ਅਰਨੀ ਜਿੰਦਰੀ ਗੁਲਜ਼ਾਰੇ ਨੂਰ ਕੇ ਇਲਾਵਾ ਕਈ ਇੱਕ ਤਸਾਨੀਫ ਸ਼ਾਮਿਲ ਹੈ ਜੋ ਅਬ ਨਾ ਪੈਦ ਹੈ ਬਾਤ ਕੁਛ ਐਸੀ ਹੈ ਕਿ ਹਿੰਦਕੋ ਅਦਬ ਦੀਆਂ ਛਪੀਆਂ ਤੇ ਅੱਜ ਲਿਖੀਆਂ ਕਿਤਾਬਾਂ ਬਹੁਤ ਕਮ ਮਿਲਦੀਆਂ ਨੇ ਅਗਰ ਮਾਂ ਇਸ ਗੱਲ ਤੇ ਵਡਿਆ ਤੇ ਖੁਸ਼ੀ ਹੈ ਕਿ ਪ੍ਰੋਫੈਸਰ ਸਾਹਿਬ ਦੀਆਂ ਲਿਖੀਆਂ ਕਿਤਾਬਾਂ ਹੀ ਨਹੀਂ ਉਹਨਾਂ ਤੋਂ ਵੱਧ ਕਿਤਾਬਾਂ ਮੇਰੇ ਰਾਜ ਕੋਲ ਖਾਣੇ ਦੇ ਵਿੱਚ ਮੌਜੂਦ ਇਹ ਕਿਤਾਬਾਂ 1700 ਤੋਂ ਲੈ ਕੇ 1972 ਦੇ ਦੌਰ ਤੱਕ ਲਿਖੀਆਂ ਗਈਆਂ ਨੇ ਉਹਨਾਂ ਦੇ ਵਿੱਚੋਂ ਕਲਮੀ ਤੇ ਛਪੀਆਂ ਦੀ ਕੁਝ ਤਫਸੀਲ ਇਸ ਤਰ੍ਹਾਂ ਹੈ ਕਮਾਲਉਦੀਨ ਬੰਮ ਇਲਾਕਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਆ ਇੰਤਹਾਬਲ ਕੁਤਬ ਉਸ ਦੀ ਰਿਵਾਇਤ ਵੀ 1112 ਦੀ ਲਿਖੀ ਗਈ ਸੈਯਦ ਹੁਸੈਨ ਸ਼ਾਹ ਕੀ ਲੇਲ ਹੈ ਉਹਨਾਂ ਇੱਕ ਕਿਤਾਬ ਲਿਖੀ ਤੰਬੀ ਅਲ ਮੁਸ਼ਰਕੀ 1252 ਹਿਜਰੀ ਨਾ ਇਸ ਨਾਲ ਕਲਮੀ ਨੁਸਖਾ ਮੇਰੇ ਕੋਲ ਖਾਣੇ ਬੋਲ ਦਿੱਤੇ ਅਹੂਮ ਜ਼ਾਦਾ ਕਾਜ਼ੀ ਕਾਬਲ ਖਾਨ ਡੋਡਿਆਲ ਨਵਾਂ ਸ਼ਹਿਰ ਦੇ ਉਹਨਾਂ ਨੇ ਕਲਾਮ ਲਿਖਿਆ ਉਸ ਦੀ ਵੀ ਫੋਟੋਕਾਪੀ ਅਲਹਮਦੁਲਿਲਾ ਮੇਰੇ ਕੋਲ ਖਾਣੇ ਬੋਲ ਮੌਲਵੀ ਅਹਿਮਦ ਖਾਨ ਤਖਰ ਸਿਕੰਦਰਪੁਰ ਦੇ ਰਹਿਣ ਵਾਲੇ ਉਹਨਾਂ ਇੱਕ ਆਪਣੀ ਕੁਝ ਮਨਜ਼ੂਮਾ ਬੇਦੀ ਲਿਖੀ ਹੈ ਜਿਹੜੀ ਮੇਰੇ ਕੋਲ ਮੌਜੂਦ ਹੈ ਸ਼ੇਖ ਅਮਾਉਦੀਨ ਤਲੋਕਰ ਸਾਹਿਬ ਜਿਹੜੇ ਹੈ ਤਲੋਕਣਾ ਦਰਾਏ ਨੇ ਉਹਨਾਂ ਦੀਆਂ ਤਿੰਨ ਕਿਤਾਬਾਂ ਮੇਰੇ ਦੁਕਾਨੇ ਮੌਜੂਦ ਹੋ ਮੋਜ਼ੇ ਮਹਮਦੀ 1283 ਦੀ ਲਿਖੀ ਗਈ ਹੈ ਨੁਮਾਨੀ ਜਿੰਦਰੀ 1293 ਦੀ ਲਿਖੀ ਗਈ ਹੈ ਰਸਾਲਾ ਹਰਦੀ 1295 ਦੀ ਲਿਖਿਆ ਹੈ ਸ਼ੇਖ ਅਮਾਉਦੀਨ ਸਾਈਂ ਸਾਹਿਬ ਨੇ ਜਿਹੜਾ ਹਿੰਦਕੋ ਕਲਾਮ ਆ ਉਹ ਆਪਣਾ ਹਜ਼ਰਤ ਮਾਨ ਹਜ਼ਰਤ ਸਾਹਿਬ ਨੇ ਹਿੰਦਕੋ ਦੇ ਰੰਗਾਰੰਗ ਤਾਰੇ ਤੇ ਸੁਦਾਕਰ ਇਸ ਗੁਲਾਬ ਦਾ ਵੀ ਸ਼ਾਇਰ ਕੀਤੇ ਉਹ ਵੀ ਅਮਦਾ ਮੌਜੂਦ ਹੋਣਾ ਸ਼ੇਖ ਅਬਦੁਲ ਰਹਿਮਾਨ ਕਾਜ਼ੀ ਸਾਹਿਬ ਛੋਰਾ ਨੇ ਆਏ ਉਹਨਾਂ ਇੱਕ ਕਿਤਾਬ ਲਿਖੀ ਹੈ 1291 ਹਿਜਰੀ ਤੇ ਉਸ ਵਿੱਚ ਉਹ ਸ਼ਫਾਤ ਤੇ ਕੁਬਰਾ ਉਹ ਸਿਆਫ ਸ਼ਰੀਫ ਉਸ ਵਿੱਚ ਜਿਹੜਾ ਉਹ ਸਾਰੇ ਹਿੰਦੂ ਹੋਏ ਮੌਲਾਨਾ ਮੁਹੰਮਦ ਆਲਮ ਕੋਲ ਨੇ ਗੁੱਲਾ ਨੇ ਆਏ ਉਹਨਾਂ ਨੇ ਇਮਾਮ ਬੁਖਾਰੀ ਦੇ ਮਨਾਕਬ ਲਿਖੇ ਨਹਿਮਤ ਅਲ ਬਾਰੀ ਫੀ ਮਨਾਕਬ ਇਮਾਮ ਬੁਖਾਰੀ 1310 ਹਿਜਰੀ ਵਿੱਚ ਸੈਯਦ ਸ਼ਾਹ ਹੁਸੈਨ ਗੁਨਰੀ ਮੁਨਰ ਗ੍ਰਾਇਨੇ ਉਹਨਾਂ ਲਿਖੀ ਗੁਲਜ਼ਾਰ ਹਿੰਦੂ ਯਾਨੀ ਤੂਫਾਨੇ 1318 ਹਿਜਰੀ ਦੇ ਉਹ ਵੀ ਅਲਹਮਦੁਲਿਲਾ ਮੌਜੂਦ ਹੈ ਮੀਰ ਸ਼ਰੀਫ ਹੁਸੈਨ ਮੁਨਰ ਉਹਨਾਂ ਸਰਦਾਦੇ ਹੈ ਉਹਨਾਂ ਵੀ ਕਿਤਾਬ ਲਿਖੀ ਗੁਲਜ਼ਾਰ ਇਬਰਾਹੀਮ ਉਹ ਵੀ ਅਲਹਮਦੁਲਿਲਾ ਮੌਜੂਦ ਹੈ ਮੌਲੀ ਅਬਦੁੱਲਾ ਸਾਹਿਬ ਬਣੀਆਂ ਲੈ ਬਹੁਤ ਸਾਰੇ ਛੋਟੇ ਛੋਟੇ ਫਾਇਜ਼ ਅਬਦੁੱਲਾ ਨੇ ਨਾਇਤ ਰਸਾਲੇ ਨੂੰ ਫਾਇਜ਼ ਅਬਦੁੱਲਾ ਆਲ ਮਸ਼ਹੂਰ ਉਹ ਛੋੜਾ ਹੈ ਦਿਲਬਾਰ ਫਾਇਜ਼ ਅਬਦੁੱਲਾ ਉਮਾਇਤ ਅਬਦੁੱਲਾ ਤਲਵਾ ਜੀ ਫਾਇਜ਼ ਅਬਦੁੱਲਾ ਯਾਨੀ ਨਸੀਰ ਮੁਸਲਮੀਨ ਅਹਮਦਾ ਇਹ ਸਾਰੇ ਸਿਰੋਂ ਬਦੂ ਮੌਲੀ ਗੁਲਾਮ ਰਸੂਲ ਇਹ ਮਨਸੇਰਾ ਦੇ ਇਲਾਕੇ ਨੇ ਉਹਨਾਂ ਇੱਕ ਸ਼ੇਰ ਵੀ ਲਿਖੀ ਹੈ ਜਿਹੜੀ ਲਕਸ਼ਮੀ ਆਰਟ ਪ੍ਰੈਸ ਤੋਂ 1926 ਉਹ ਵੀ ਅਬਦੁੱਲਾ ਮੌਜੂਦ ਹੈ ਮੌਲੀ ਅਬਦੁੱਲਾ ਸਾਹਿਬ ਹੈ ਪਰ ਕੋਟ ਨੇ ਜਿਹੜੇ ਬਾਅਦ ਵਿੱਚ ਜਿਹੜੇ ਕਸ਼ਮੀਰ ਨੇ ਤਰਫ ਚਲੇ ਗਏ ਅਬੈਦੁੱਲਾ ਦਾਰਵੀ ਨੇ ਨਾਇਕ ਮਸ਼ਹੂਰ ਹੈ ਉਹਨਾਂ ਨੇ ਕੋਈ ਸਾਹਿਤੀ ਅਰਬੀ ਲਿਖੀ ਹੈ ਬਲੈਕ ਖਾਨ ਇਹ ਜਿਸਕੇ ਨੇ ਆਪਣਾ ਜਿਹੜਾ ਚੰਗੀ ਬਾਣੀ ਨੇ ਲੱਭਾ ਬਾਣੀ ਨੇ ਉਹਨਾਂ ਨਾਲ ਇੱਕ ਰਸਾਲਾ ਹੈ ਨਿਸਾਜ ਡਾਕਟਰ ਹਕੀਮ ਅਬਦੁੱਲਾ ਸਾਹਿਬ ਕਾਂਡਲ ਨੇ ਆਇਆ ਖਲਾਬਾਟੇ ਗਰੀਬ ਉਹਨਾਂ ਨਾਲ ਰਸਾਲਾ ਹੈ ਉਹ ਫਤਲ ਕਿ ਨਾਮ ਪੰਜ ਬਣਾਏ ਇਸਲਾਮ ਸੈਯਦ ਮਹਿਮੂਦ ਸ਼ਾਹ ਡੀਂਡਾ ਨਾ ਕਲਾਮ ਹਰੀਪੁਰ ਸ਼ਾਹ ਹਵੇਲੀਆ ਦਾ ਕਲਾਮ ਉਸ ਤਰ੍ਹਾਂ ਬਹੁਤ ਸਾਰੇ ਇਲਜ਼ਾਮ ਬਹਰਾਲ ਵਕਤ ਦੀ ਕਮੀ ਦੀ ਵਜ੍ਹਾ ਤੋਂ ਮੈਂ ਤੁਸਾਂ ਕੋਲੋਂ ਮਾਫ਼ੀ ਕਰਨਾ ਫਿਰ ਇਨਸ਼ਾਅੱਲਾ ਬਹੁਤ ਸ਼ੁਕਰੀਆ ਜੀ ਮਿਹਰਬਾਨੀ ਅਸਲਾਮ